आनंदपुर साहब की पवित्र धरती ते एक स्थान बनाया गया विरासते खालसा की इनू विरासते खालसा कहना चाहिए जां विरासते पंजाब का नाम दिता जाना चाहिए क्योंकि एक सवाल जड़ा इस करके कि एक पिकनिक स्पोर्ट जी वांग लगती है उदे विच खालसे नाँ की तो बहुत ही ज़्यादा कोई चीज़ वेखन नू नहीं मिलती तो उदे विच सानू की मिलता जो आप सवाल क्यों बनिया तो क्यों करना चाहिए। मैं समझदा कि साडे हरेक सिख नू इन्नी कु सोच साडे सिखां दी विशाल डूंगी आ वो हर गल नू फॉलो करन लग पैंदे ने समय तो पहला कि आने वाले समय से साडे नाल की वापरना है की सच होवेगा केड़ियां केड़ियां मुश्किलां आउणगियां। मैं आस करदा आ कि यह सवाल जिहड़ा वा साडी कौम नू उठा लैणा चाहिए बच्चे बच्चे नू कि विरासते खालसा आ जां विरासते पंजाब दा नाँ कर दिता जाना चाहिए क्यों कर देना चाहिए। आओ ਜਦੋਂ ਤੁਸੀਂ ਵਿਰਾਸਤੇ ਖਾਲਸਾ ਨੂੰ ਕਹਿੰਦੇ ਆਉਂਦੇ ਹੋ ਤਾਂ ਤੁਸੀਂ ਕੀ ਵੇਖਦੇ ਜਦੋਂ ਐਂਟਰੀ ਕਰਦੇ ਹੋ? ਐਂਟਰੀ ਕਰਨ ਤੇ ਗੀਤ ਲੱਗਦੇ ਨੇ ਉੱਚੀਆਂ ਲੰਬੀਆਂ ਟਾਹਲੀਆਂ ਵੇ ਮਾਈਆ ਆ ਕੇ ਤੂੰ ਮੈਨੂੰ ਮਿਲ ਵੇ ਜਾਂ ਹੋਰ ਗੀਤ ਲੱਗਦੇ ਨੇ ਵਿਰਾਸਤੇ ਖਾਲਸਾ 'ਚ ਭੰਗੜੇ ਗਿੱਧੇ ਦੇ ਇਸ਼ਕ ਮੁਸ਼ਕ ਦੇ ਅਤੇ ਹੋਰ ਵੀ ਕੁਝ ਹਾਂ ਜਿੱਥੇ ਉੱਥੇ ਸਾਡੇ ਕਲਚਰ ਨਾਲ ਸੰਬੰਧਿਤ ਗੀਤ ਲੱਗਦੇ ਨੇ। ਹੁਣ ਜਦੋਂ ਕੋਈ ਬਾਹਰਲਾ ਕੋਈ ਬੰਦਾ ਆ ਕੇ ਵੇਖੇਗਾ ਜਦੋਂ ਉਹਦੇ ਦਿਮਾਗ 'ਚ ਇਹ ਗੀਤ ਪਵੇਗਾ ਉੱਚੀਆਂ ਲੰਬੀਆਂ ਟਾਹਲੀਆਂ ਵੇ ਮਾਈਆ ਤੂੰ ਬਗਲਾ ਬਣ ਕੇ ਆ ਤਾਂ ਉਹ ਬੰਦਾ ਕੀ ਸੋਚੂਗਾ ਖਾਲਸਾ ਇੱਦਾਂ ਦਾ ਆ? ਕੀ ਖਾਲਸੇ ਦੀ ਸੋਚ ਇੱਦਾਂ ਦੀ ਆ? ਫਿਰ ਉਹਦੇ ਵਿੱਚ ਕਿਹੜੇ ਕਿਹੜੇ ਹੋਰ ਦ੍ਰਿਸ਼ ਮਿਲਦੇ ਨੇ? ਉਹ ਵੀ ਸਵਾਲ ਖੜਾ ਹੁੰਦਾ। ਕੁਝ ਦ੍ਰਿਸ਼ ਮਿਲਦੇ ਢਾਬਿਆਂ ਦੇ, ਕਮਾਦਾਂ ਦੇ, ਹੀਰਾਂ ਦੇ, ਰਾਂਝਿਆਂ ਦੇ, ਸਾਹਿਬਾਂ ਦੇ ਅਤੇ ਹੋਰ ਬਹੁਤ ਸਾਰਾ ਕਲਚਰ ਜਿਹਾ ਕਲਚਰ ਮਿਲਦਾ ਆ ਕਿ ਜਿਹਨੂੰ ਵੇਖ ਕੇ ਕੋਈ ਵੀ ਵਿਦੇਸ਼ੀ ਨਾਗਰਿਕ ਜਦੋਂ ਕੋਈ ਬਾਹਰੋਂ ਆ ਕੇ ਵੇਖੇਗਾ ਉਹਦੇ ਦਿਮਾਗ ਵਿੱਚ ਸਾਡੇ ਸਿੱਖਾਂ ਦੀ ਸ਼ਾਨ ਅਤੇ ਮਾਣ ਸਨਮਾਨ ਨੂੰ ਬਹੁਤ ਵੱਡੀ ਠੇਸ ਪਹੁੰਚੇਗੀ। ਮੈਂ ਸਮਝਦਾ ਹਾਂ ਕਿ ਜਦੋਂ ਆਪਾਂ ਤੀਜੇ ਸਟੈਪ 'ਚ ਜਾਂਦੇ ਜਦੋਂ ਤੁਸੀਂ ਵੇਖੋਗੇ ਹੁਣ ਕਾਫੀ ਇਹਨਾਂ ਨੇ ਮੋਲਡ ਕੀਤਾ ਹੋਇਆ ਵਿਰਾਸਤੇ ਖਾਲਸਾ ਜਿਹਨੂੰ ਨਾਂ ਦਿੱਤਾ ਗਿਆ ਉਹਦੇ ਵਿੱਚ ਮਤਲਬ ਹੋਰ ਹੀ ਚੀਜ਼ਾਂ ਦਿਖਾਈਆਂ ਗਈਆਂ ਨੇ। ਉਹਦੇ ਵਿੱਚ ਇਹ ਵੀ ਦਿਖਾਇਆ ਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਇੱਕ ਚਿੱਤਰ ਦੇ ਵਿੱਚ ਉਂਗਲੀ ਨੂੰ ਛਾਪਾਂ ਪਾਈਆਂ ਦਿਖਾਈਆਂ ਗਈਆਂ ਨੇ, ਇੱਕ ਛਾਪ ਜਿਹੜੀ ਪਾਈ ਗਈ ਦਿਖਾਈ ਗਈ ਆ। ਸਿੱਖਾਂ ਦੀ ਕੋਡ ਵਰਡ ਜਿਹੜਾ ਵਾ ਕੌਮੀ ਰੰਗ ਨਿਸ਼ਾਨੇ ਖਾਲਸਾ ਦਾ ਜਿਹੜਾ ਹੈਗਾ ਆ ਨੀਲਾ ਰੰਗ, ਉਹਦੀ ਕੋਡ ਡਰੈਸ ਜਿਹੜੀ ਆ ਅਲੱਗ ਅਲੱਗ ਕਰਕੇ ਦਿੱਤੀ ਗਈ ਆ ਵੱਖ ਵੱਖ ਜਗ੍ਹਾ ਦੇ ਉੱਪਰ। ਕੀ ਇਹ ਸਵਾਲ ਜਵਾਬ ਨਹੀਂ ਮੰਗਦੇ ਕਿ ਸਿੱਖਾਂ ਦੀ ਜਿਹੜੀ ਡਰੈਸ ਕੋਡ ਵੱਖ ਵੱਖ ਕਿਉਂ? ਇਹਦੇ ਇਲਾਵਾ ਹੋਰ ਵੀ ਬੜੇ ਬਹੁਤ ਸਾਰੇ ਡੂੰਘੇ ਦ੍ਰਿਸ਼ ਨੇ। ਹੁਣ ਉਹਨੂੰ ਸਹਿਜੇ ਸਹਿਜੇ ਕੀ ਕਰ ਦਿੱਤਾ ਗਿਆ ਕਿ ਵਿਰਾਸਤੇ ਖਾਲਸਾ ਦੇ ਵਿੱਚੋਂ ਬਹੁਤ ਸਾਰੀ ਸਿੱਖ ਹਿਸਟਰੀ ਨੂੰ ਅਲੋਪ ਕਰਕੇ ਉਹਦੇ ਵਿੱਚ ਪੰਜਾਬੀ ਜਿਹੜੀ ਆ 1947 ਦਾ ਦ੍ਰਿਸ਼ ਪਾ ਦਿੱਤਾ ਗਿਆ ਜਿਹਦੇ ਵਿੱਚ ਸਾਰਾ ਦੋਸ਼ ਕੁਝ ਉਹ ਲੋਕ ਕੌਮ ਨੂੰ ਮੜ ਦਿੱਤਾ ਗਿਆ, ਬਾਕੀ ਕੌਮ ਨੂੰ ਇੱਕ ਸਾਈਡ 'ਤੇ ਕਰ ਦਿੱਤਾ ਗਿਆ। ਇਹ 1947 ਦੀ ਵੰਡ ਨੂੰ ਜਿਹੜਾ ਦੇਣਾ ਇਹ ਕਿੱਥੋਂ ਤੱਕ ਜਾਇਜ਼ ਆ ਇਹਦੇ ਵਿੱਚ ਜੇ ਦੇਣਾ ਤਾਂ ਉਹਦੇ ਵਿੱਚ ਉਹ ਚੀਜ਼ਾਂ ਦੱਸੀਆਂ ਜਾਣ ਕਿ ਸਿੱਖਾਂ ਦਾ ਕੀ ਨੁਕਸਾਨ ਹੋਇਆ, ਕਿੱਡਾ ਵੱਡਾ ਸਿੱਖਾਂ ਦਾ ਰਾਜ ਸੀ ਜਿਹਦੇ ਵਿੱਚ ਹਿਮਾਚਲ, ਹਰਿਆਣਾ ਅਤੇ ਇਹਤੋਂ ਇਲਾਵਾ ਦਿੱਲੀ ਦਾ ਲਾਗਾ ਜਮਨਾ ਇਲਾਕਾ, ਅੰਬਾਲਾ ਅਤੇ ਮੁਲਤਾਨ, ਲਾਹੌਰ, ਪਿਸ਼ਾਵਰ ਸਾਰੇ ਦਾ ਸਾਰਾ ਦਿਖਾਉਣਾ ਚਾਹੀਦਾ ਸੀ ਲੇਕਿਨ ਉਹ ਨਹੀਂ ਦਿਖਾਇਆ। ਸਿਰਫ ਤਾਂ ਸਿਰਫ ਵੰਡ ਜਿਹੜੀ ਆ ਅੰਮ੍ਰਿਤਸਰ, ਲਾਹੌਰ ਦੀ ਦਿਖਾ ਦਿੱਤੀ ਗਈ। ਕੀ ਇਹ ਸਵਾਲ ਸਿੱਖੋ ਸਾਨੂੰ ਪਰੇਸ਼ਾਨ ਨਹੀਂ ਕਰਦੇ? ਕੀ ਇਹ ਸਾਨੂੰ ਸਵਾਲ ਇਹ ਨਹੀਂ ਪੁੱਛਦੇ ਵੀ ਇਹ ਤੁਸੀਂ ਕਿਉਂ ਕਰਦੇ ਹੋ? ਕੀ ਇਹ ਸਵਾਲ ਨਹੀਂ ਖੜਾ ਹੁੰਦਾ ਕਿ ਰੋਪੜ ਅਤੇ ਆਨੰਦਪੁਰ ਸਾਹਿਬ ਸਾਰੀ ਇੱਕ ਹੀ ਜਗ੍ਹਾ 'ਤੇ, ਆਨੰਦਪੁਰ ਸਾਹਿਬ ਨੂੰ ਜ਼ਿਲ੍ਹੇ ਦੇ ਵਿੱਚ ਨਾਂ ਕਿਉਂ ਨਹੀਂ ਦਿੱਤਾ ਗਿਆ? ਰੋਪੜ ਦਾ ਹੀ ਕਿਉਂ ਨਾਂ ਦਿੱਤਾ ਗਿਆ? ਕੀ ਆਨੰਦਪੁਰ ਸਾਹਿਬ ਨੂੰ ਨਹੀਂ ਲਿਖਿਆ ਜਾ ਸਕਦਾ ਰੋਪੜ ਲਿਖਣ ਦੀ ਜਗ੍ਹਾ 'ਤੇ ਆਨੰਦਪੁਰ ਸਾਹਿਬ? ਪਰ ਇਹ ਕੁਝ ਸਵਾਲ ਜ਼ਰੂਰ ਸਿੱਖਾਂ ਨੂੰ ਪਰੇਸ਼ਾਨ ਕਰਦੇ ਹੋਣਗੇ। ਸਿੱਖ ਲਗਾਤਾਰ ਜਾਗਰੂਕ ਹੋ ਰਹੇ ਨੇ, ਮੈਨੂੰ ਬੜਾ ਮਾਣ ਹੈ ਆਪਣੀ ਕੌਮ ਦੇ ਉੱਪਰ। ਮੈਂ ਆਸ ਕਰਦਾ ਕਿ ਸਿੱਖ ਇਸੇ ਤਰ੍ਹਾਂ ਹੀ ਆਪਣੀ ਹਿਸਟਰੀ ਨੂੰ ਆਪਣੇ ਲੋਕਾਂ ਤੱਕ ਪਹੁੰਚਾਉਂਦੇ ਰਹਿਣਗੇ ਕਿਉਂਕਿ ਸੋਸ਼ਲ ਮੀਡੀਆ ਜਿਹੜਾ ਆ ਇਹ ਸਾਡੇ ਕੋਲ ਬਹੁਤ ਵੱਡੀ ਤਾਕਤ ਹੈ, ਆਪਾਂ ਇਹਦੀ ਸਹੀ ਵਰਤੋਂ ਕਰਨੀ ਆ। ਅਸੀਂ ਕਿਸੇ ਨਾਲ ਨਫ਼ਰਤ ਈਰਖਾ ਨਹੀਂ ਕਰਦੇ ਲੇਕਿਨ ਇਹ ਜ਼ਰੂਰ ਆ ਕਿ ਅਸੀਂ ਆਪਣੀ ਹਿਸਟਰੀ ਦੇ ਪੱਖ ਨੂੰ ਤਾਂ ਜ਼ਰੂਰ ਸਾਂਝਾ ਕਰਨਾ ਚਾਹਵਾਂਗੇ ਨਾ ਕਿ ਜੀ ਇਹਦਾ ਨਾਂ ਵਿਰਾਸਤੇ ਖਾਲਸਾ ਨਹੀਂ, ਇਹਦਾ ਨਾਂ ਵਿਰਾਸਤੇ ਪੰਜਾਬ ਰੱਖੋ ਤਾਂ ਕਿ ਕੋਈ ਵੀ ਬੰਦਾ ਆ ਕੇ ਵੇਖੇ ਉਹਨੂੰ ਪਤਾ ਹੋਵੇ ਪੰਜਾਬ ਦਾ ਕਲਚਰ ਆ ਨਾ ਕਿ ਖਾਲਸੇ ਦਾ ਕਲਚਰ ਆ। ਖਾਲਸਾ ਇੱਕ ਵੱਖਰੀ ਚੀਜ਼ ਆ, ਖਾਲਸੇ ਦੇ ਬਹੁਤ ਵੱਡੇ ਨਿਜ਼ਮ ਨੇ, ਕੁਰਬਾਨੀਆਂ ਨੇ, ਹਿਸਟਰੀ ਹੈ, ਉਸ ਚੀਜ਼ ਨੂੰ ਉਹਦੇ ਰੰਗ ਹੀ ਪੇਸ਼ ਕੀਤਾ ਜਾਣਾ ਚਾਹੀਦਾ। ਮੈਂ ਇੰਜ ਦੀਆਂ ਵੀਡੀਓਜ਼ ਤੁਹਾਡੇ ਆਪਣੇ ਯੂਟਿਊਬ ਚੈਨਲ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ 'ਤੇ ਅਪਲੋਡ ਨੇ। ਮੈਂ ਤੁਹਾਡਾ ਵੀਰ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।